हाँ जी जनाब, कितने है मेरा गिफ्ट? गिफ्ट एक डायरी है, एक पेन। देख लिखारियां कोल तां इही हुंदा, ते बस घरे दो चार किताबां होणगीआं। तूं ऐ दस किहड़ी किताब पढ़नी है, उही लिया दूंगा। की है यार, तू जमा नहीं समझदा, तू मैनूं एक गिफ्ट नहीं लैके दे सकदा? यार इह ते समझा समझाउण वाली की गल, तूं ऐ देख लै, जदों मेरियां लिखतां होणगीआं ना, जदों उह विकणगीआं, जदों मेरियां नां ते किताबां बणनगीआं, है ना, गिफ्ट ही गिफ्ट, गिफ्टां नाल तां मैं तेरा घर भर दूं। ओ बस यार, तू इत्थे ही रहना, ठीक है ना, आ डायरियां तेरे पल्ले रह जाणियां, कुछ नहीं होना। यार तू तां ना कम से कम एक है, तू ये भी सोच ले मेरा होर सहारा कौन है, कला तू ही है। ये तो उही गल होगी जिदे पिछे अज तक लिखता रहा, उही कहंदी क्यों किताबां गालियां करियां ने। ओ चल बस, तेरे कोल तो कुछ है नहीं मैनू देने वास्ते, पर मैं तेरे लिए एक सरप्राइज रखिया। की? आ कल वीरे नू आके मिलनी, मैं मना लिया वीरे नू। सच्ची? हाँ सच्ची, हुण देर ना करी। ठीक है यार, कल मैं पक्का आऊंगा। चल ठीक है, मैं चलदी हां फिर। ठीक है। हाँ भाई, काम की करदा तू? ਬਾਈ ਜੀ ਦੱਸੀ ਹੋਊਗਾ ਰਮਨ ਨੇ, ਮੈਂ ਤਾਂ ਜੀ ਬਸ ਲਿਖਦਾ, ਅਤੇ ਬਸ ਕਿਤਾਬ ਲਿਖ ਰਿਹਾ, ਜਦੋਂ ਸੇਲ ਹੋ ਗਈ ਬਸ ਜੀ ਆਪਾਂ ਮਸ਼ਹੂਰ ਹੋ ਜਾਣੇ। ਸਿੱਧਾ ਸਿੱਧਾ ਕਹਿ ਦੇ ਨਾ, ਕੰਜਰ ਕਿੱਦਾਂ ਕਰਦਾ ਬਾਈ? ਯਾਰ ਹੱਦ ਹੀ ਹੋ ਗਈ ਯਾਰ, ਤੁਸੀਂ ਤਾਂ ਨਾ ਐਵੇਂ ਕਹੋ ਯਾਰ। ਮੈਂ ਹੋਰ ਕੀ ਕਹਾਂ ਤੈਨੂੰ, ਉਹ ਸਾਨੂੰ ਇੱਕ ਕਾਬਿਲ ਅਤੇ ਕਮਾਉਣ ਵਾਲਾ ਮੁੰਡਾ ਚਾਹੀਦਾ, ਆ ਤੇਰੇ ਵਰਗਾ ਕੰਜਰ ਬੰਦਾ ਨਹੀਂ ਚਾਹੀਦਾ। ਗੱਲ ਸੁਣਾ, ਖੜਾ ਹੋ। ਹਾਂ ਬਾਈ, ਰਮਨ ਦੀ ਜ਼ਿੰਦਗੀ 'ਚ ਜਾਣ ਦੇ ਕਿੰਨੇ ਕੁ ਪੈਸੇ ਲਵੇਂਗਾ? ਕਿਹੜੀਆਂ ਗੱਲਾਂ ਕਰੀ ਜਾਂਦੇ ਬਾਈ, ਬਕਿਆਊ ਲੱਗਦਾ ਯਾਰ ਤੈਨੂੰ ਮੈਂ। ਤਾਂ ਫਿਰ ਆਪਦੀ ਇੱਜ਼ਤ ਤੇਰੇ ਹੱਥ ਹੈ, ਲੈ ਕੇ ਨਿਕਲ ਜਾ ਇੱਥੋਂ। ਅਤੇ ਜਦੋਂ ਉਹਦੀ ਮਿਲੀ ਮੈਨੂੰ, ਜਦੋਂ ਕਿਸੇ ਕਾਬਲ ਬਣ ਗਿਆ, ਅੱਗੇ ਲਖਿਆਰੀ ਆ, ਪੱਲੇ ਨਹੀਂ ਧੱਲੇ ਨਹੀਂ ਆਇਆ ਵੱਡਾ ਲਖਿਆਰੀ। ਕਿੱਥੇ ਗਿਆ? ਤੂੰ ਬੈਠ ਇੱਕ ਮਿੰਟ, ਕਰਨੀ ਗੱਲ ਤੇਰੇ ਨਾਲ। ਦੇਖ ਗੱਲ ਇੱਦਾਂ ਗੀ ਰਮਨ। ਹਾਂਜੀ ਵੀਰੇ। ਮੈਨੂੰ ਉਹ ਮੁੰਡਾ ਜਮਾਂ ਪਸੰਦ ਨਹੀਂ ਆਇਆ। ਦੇਖ ਰਮਨ, ਆਪਾਂ ਇੱਕ ਇੱਜ਼ਤਦਾਰ ਘਰਾਣੇ 'ਚ ਆਉਂਦੇ ਹਾਂ, ਅਤੇ ਮੈਂ ਇਹੀ ਚਾਹੁੰਦਾ ਵੀ ਤੇਰੇ ਵਾਸਤੇ ਇੱਕ ਨੇਕ ਅਤੇ ਕਮਾਊ ਮੁੰਡਾ ਲੱਭਾਂ। ਆਹ ਕੰਜਰ ਕਿੱਤਿਆਂ ਵਾਲਾ ਨਹੀਂ ਮੈਨੂੰ ਪਸੰਦ ਆਇਆ ਜਮਾਂ ਵੀ। ਜੇ ਤੂੰ ਮੇਰੇ ਤੋਂ ਉੱਤੋਂ ਦੀ ਹੋ ਕੇ ਕਰਾਉਣਾ ਚਾਹੁੰਦੀ ਹੈ ਤਾਂ ਉਹ ਵੀ ਦੇਖ ਲੈ। ਨਾ ਨਾ ਵੀਰੇ, ਮੈਂ ਤੇਰੀ ਮਰਜ਼ੀ ਤੋਂ ਬਾਹਰ ਕਿਵੇਂ ਕਰਾ ਲੂੰ? ਜੇ ਤੁਹਾਨੂੰ ਨਹੀਂ ਠੀਕ ਲੱਗਦਾ, ਕੋਈ ਗੱਲ ਨਹੀਂ। ਤਾਂ ਫਿਰ ਠੀਕ ਆ, ਮੈਂ ਇੱਕ ਮੁੰਡਾ ਲੱਭਿਆ ਹੋਇਆ, ਮੈਂ ਉਹਨਾਂ ਨੂੰ ਕਹਿ ਦੇਣਾ ਪਰਸੋਂ ਹੀ ਆ ਜਾਣਗੇ ਉਹ। ਠੀਕ ਹੈ ਵੀਰੇ, ਜਿਵੇਂ ਤੁਹਾਡੀ ਮਰਜ਼ੀ। ਹਾਂ ਹੁਣ ਦੱਸ ਦਿਓ ਜੀ, ਜੇ ਤੁਹਾਡੀ ਕੋਈ ਮੰਗ ਮੁੰਗ ਹੈਗੀ। ਭਾਈ ਮੰਗ ਤਾਂ ਸਾਡੀ ਕੀ ਆ, ਹੁਣ ਤੈਨੂੰ ਪਤੀ ਆ, ਬਾਕੀ ਕਹਿੰਦੇ ਨੇ ਕਿੱਲੇ ਦੇ ਮਾਂਗਰ 1.5 ਲੱਖ ਬਣਦਾ ਗਾ, ਸੁੱਖ ਨਾਲ ਸਾਡੇ 8 ਕਿੱਲੇ ਜ਼ਮੀਨ ਦੇ ਨੇ। ਠੀਕ ਹੈ ਜੀ। ਬਾਕੀ ਕਹਿੰਦੇ ਹੁੰਦੇ ਨੇ ਆਪਦੀ ਧੀ ਤੋਂ ਕੌਣ ਲੁਕੋ ਕੇ ਰੱਖਦਾ, ਕੱਲੀ ਤੇਰੇ ਭੈਣ ਆ ਸੁੱਖ ਨਾਲ, ਤੂੰ ਤਾਂ ਵਧੀਆ ਵਿਆਹ ਕਰੇਗਾ ਬਾਜੇ ਗਾਜਿਆਂ ਨਾਲ। ਮੈਂ ਤਾਂ ਕੋਈ ਘਾਟ ਨਹੀਂ ਛੱਡਦਾ ਜੀ, ਬਾਕੀ ਜੇ ਤੁਸੀਂ ਹੋਰ ਮੰਗ ਹੈਗੀ ਤਾਂ ਉਹ ਵੀ ਦੱਸ ਦਿਓ। ਨਾ ਹੋਰ ਕੀ ਮੰਗਾਂ, ਹੁਣ ਬਾਕੀ ਤਾਂ ਤੈਨੂੰ ਪਤੀ ਹੈਗਾ ਦੇਣੇ ਲੈਣੇ ਦਾ ਕਿਹੜਾ ਹੁੰਦਾ ਹੈਗਾ। ਠੀਕ ਹੈ ਜੀ। ਹੋਰ ਕਿਉਂ ਮੁੰਡਿਆ, ਠੀਕ ਆ? ਠੀਕ ਆ ਬਾਬਾ, ਫਿਰ ਅਸੀਂ ਰਿਸ਼ਤਾ ਪੱਕਾ ਸਮਝੀ? ਸਾਡੇ ਕਨੇ ਤਾਂ ਭਾਈ ਪੱਕੀ ਸਮਝ। ਕਿਉਂ ਮੁੰਡਿਆ? ਹਾਂ ਮਾਤਾ। ਜਾ ਲਿਆ ਫਿਰ ਗੱਡੀ 'ਚ ਚੁੰਨੀ ਚੱਕ ਕੇ, ਅੱਜ ਤਾਂ ਸਾਰੀ ਤਿਆਰੀ ਕਰਕੇ ਆਏਗੀ ਆਪਦੀ। ਚਲੋ ਵਧੀਆ ਜੀ।
तू हो जा मेरी भैन। मेरे जिम्मे तेन सही लगता ना वीरे तुसी कड़ा मेरा माड़ा करोगे। मेरी गल सुन ला, आपे उठ के ना आपे पी लूगा चाह मुंह धो के, नाले ओदा कमरे च चाह पींदा गा, इहदे नाल की होगा निक्की जी कप्पी नाल, तू होर काम कर ला कोई। ठीक है मम्मी जी। माता ले उठ बड़े कुत्ता, उठ ले चाह दा कमला दे। बे चाह दा कमला तां तैनूं मिल जूगा, हुण तो लसन सड़ दे पुत्त, बगैनी धी आ रही है घर। चंगा लिया के दे बटन बुटन जे ला लिया कर समार के चाह लिया चाह लिया मैं चाह मूह तो धो लैंदा कुछ नहीं होता मैं तो लिया बस तुम लिया दे चाह बस तेरे तो ही लसना रहेंगे मैं जाके भी होना काम में जाना लिया के दे चाह सीधी मैं मेनू पति आ केड़े काम में जावेगा तू नहीं कते और करदा कुछ मैं ले आऊं ने चंगा चाह दी बोटा कहिए जाऊंगे कोई लिया के भी दूंगा पहला मां कह के बागी लियानियां चाह कोई ना जी मैं बना लेनी हां बस रहन दे तू काम कर ले अपने हां जी काम तो मैं कदों दे कर ले आज तुसी ही फिर लेट होगे देख यार घर दे काम कितने निबड़दे हुंदे ने होर बथेरे पए होने ओ कर ले किवें जे अज सवेरे सवेरे खिजे पए हो ओ खिज नाल ही की कहता तेनू मैं नाले मेरे सराहने खड़ी ना बोली जा बग जा कर ले कोई काम ਕਿਹੜਾ ਪਿਆਉਣਗੇ ਚਾਹਾ ਇਹ ਆਪ ਨੂੰ ਹੀਲਾ ਕਰਨਾ ਪਊ ਕਿਸੇ ਪਾਸਿਓਂ हद हो पी है जमा
ਪਹਿਲਾਂ ਰੋਟੀਆਂ ਛੜਾ ਕੇ ਰੱਖਤੀਆਂ। ਭਾਵੇਂ ਕੰਮ ਤਾਂ ਸਾਰੇ ਮੈਂ ਹੀ ਕਰਨੇ ਆ, ਪਰ ਜਿਹੜੀ ਬੋਲਣ ਦੀ ਆਦਤ ਆ ਉਹ ਨਹੀਂ ਜਾਂਦੀ। ਹਾਏ ਨਹੀਂ ਗੱਲ ਸੋਹਣਾ ਨਹੀਂ ਆ ਕੰਮ ਨਬੇੜ ਕੇ ਝਾੜੂ। ਓਹੋ ਸੀ ਖਲਾਉਣੇ ਉਲਝੀ ਪਈ ਆ ਮੈਂ ਤਾਂ, ਸਿਰ ਤੋਂ ਉੱਠ ਰਿਹਾ ਗਾ ਪਹਿਲਾਂ ਕਿਹੜਾ ਕੁਛ ਸੌੜਦਾ ਗਾ। ਨਹੀਂ ਆ ਪੋਚੇ ਲਾ ਦੀ ਫਟਾਫਟ ਨਬੇੜਦਾ ਕੰਮ। ਹਾਏ ਹੁਣ ਮੈਂ ਭਾਵਾਂ ਮਸ਼ੀਨ ਗਦਾ ਗਦ ਨਬੇੜਦੇ ਕੰਮ, ਆਰਡਰ ਮਾਰੀ ਜਾਊ ਬਸ ਬੈਠੀ। ਇਹ ਤਾਂ ਨਸ਼ੇ ਦੀਆਂ ਗੋਲੀਆਂ ਨੇ, ਆ ਦਾਰੂ ਦਾ ਤਾਂ ਮੈਨੂੰ ਪਤਾ ਸੀ ਪਰ ਆ ਗੋਲੀਆਂ ਵੀ। ਮੰਮੀ ਨੂੰ ਪੁੱਛਣ ਦੇ ਜਾ ਕੇ। ਮੰਮੀ ਜੀ ਨਹੀਂ ਕੀ ਹੋ ਗਿਆ ਪੈ ਜਾਣ ਤੇ ਮੈਨੂੰ ਝੱਟ ਤਾਂ ਸਿਰ ਉੱਠ ਰਿਹਾ ਸੀਗਾ। ਨਾ ਪੈ ਜਾਓ, ਮੈਂ ਕਿਹੜਾ ਤੁਹਾਨੂੰ ਰੋਕਿਆ। ਹਾਂ ਅੰਦਰੋਂ ਗੋਲੀਆਂ ਮਿਲੀਆਂ। ਗੋਲੀਆਂ? ਹਾਂਜੀ। ਨਹੀਂ ਮੇਰੇ ਮੂਹਰੇ ਕਿਉਂ ਕਰਦੀਆਂ ਗੀ, ਕਾਹਦੀਆਂ ਗੋਲੀਆਂ ਨੇ ਇਹ? ਇਹ ਨਸ਼ੇ ਦੀਆਂ ਗੋਲੀਆਂ ਨੇ। ਨਸ਼ੇ ਦੀਆਂ? ਹਾਂਜੀ ਤੇ ਇਹ ਮਿਲੀਆਂ ਵੀ ਹੈਰੀ ਵਾਲੀ ਸਾਈਡ ਤੋਂ ਆ। ਅੱਛਾ ਚੱਲ ਕੰਮ ਧੰਦਾ ਕਰਦੇ ਨੇ ਮੁੰਡੇ ਖੁੰਡੇ, ਅੱਜ ਕੱਲ੍ਹ ਸਾਰੀ ਖਾਂਦੇ ਨੇ, ਇੱਕ ਅੱਧੀ ਖਾ ਲੈਂਦਾ ਹੋਣਾ, ਫਿਰ ਕੀ ਹੋ ਗਿਆ? ਇਹ ਕੋਈ ਚੰਗੀਆਂ ਗੱਲਾਂ ਨਹੀਂ ਮੰਮੀ ਜੀ, ਇਹ ਗੋਲੀਆਂ ਉਹੀ ਬੰਦਾ ਖਾਂਦਾ ਜਿਹੜਾ ਕਾਫੀ ਟਾਈਮ ਤੋਂ ਨਸ਼ਾ ਕਰਦਾ ਹੋਵੇ। ਨਹੀਂ ਕਾਹਨੂੰ ਕਰਦਾ ਨਸ਼ਾ, ਹੁਣ ਤੇਰਾ ਮਤਲਬ ਇਹ ਹੈ ਕਿ ਵੀ ਨਸ਼ਾ ਕਰਦਾ ਮੇਰਾ ਮੁੰਡਾ? ਕੋਈ ਨਾ ਇੱਕ ਅੱਧੀ ਖਾ ਲਈ ਹੋਣੀ, ਕੋਈ ਡਰ ਨਹੀਂ ਹੁੰਦਾ, ਫਿਰ ਕੀ ਹੋ ਗਿਆ, ਹਟ ਜੂਗਾ। ਮੈਂ ਵੀ ਹਟਾਉਣ ਦੀ ਹੀ ਗੱਲ ਕਰ ਰਹੀ ਹਾਂ, ਨਾਲੇ ਤੁਸੀਂ ਸਿੱਧੇ ਮੱਥੇ ਮੰਨਦੇ ਕਿਉਂ ਨਹੀਂ ਕਿ ਉਹ ਨਸ਼ਾ ਕਰਦਾ? ਨਹੀਂ ਕੋਈ ਨਾ ਪੁੱਤ, ਥੋੜ੍ਹਾ ਮੋਟਾ ਕਰਦਾ ਨਸ਼ਾ, ਕੋਈ ਨਾ ਹਟ ਜੂਗਾ, ਸੜ ਦੂਗਾ, ਨਾਲ ਉਹਦਾ ਵਿਆਹ ਤਾਂ ਹੀ ਕਰਿਆ ਸੀਗਾ ਵੀ ਨਸ਼ੇ ਸੜ ਦੂਗਾ। ਮੈਨੂੰ ਆਹ ਲੋਕਾਂ ਦੀ ਸਮਝ ਪਤਾ ਨਹੀਂ ਕਿਉਂ ਨਹੀਂ ਆਉਂਦੀ, ਲੋਕ ਐਂ ਸੋਚਦੇ ਆ ਵੀ ਵਿਆਹ ਤੋਂ ਬਾਅਦ ਸੁਧਰ ਜੂਗਾ, ਪਰ ਜੇ ਸੁਧਾਰ ਨਹੀਂ ਆ ਵਿਆਹ ਤੋਂ ਪਹਿਲਾਂ ਨਹੀਂ ਸੁਧਾਰ ਸਕਦੇ, ਫਿਰ ਵਿਆਹ ਕਰ ਦਿਓ। ਨਾਲੇ ਨਸ਼ਾ ਛਡਾਊ ਕੇਂਦਰ ਇੰਨੇ ਖੁੱਲੇ ਹੋਏ ਆ, ਆਪਾਂ ਉੱਥੇ ਛੱਡ ਆਉਂਦੇ ਹਾਂ, ਆਪੇ ਛੱਡ ਦੂਗਾ ਨਸ਼ੇ ਨੁਸ਼ੇ। ਅੱਛਾ ਹੁਣ ਤੇਰਾ ਇਹ ਮਤਲਬ ਲਾਗਾ ਵੀ ਉਹ ਉੱਥੇ ਸੈਂਟਰ ਸੁੰਟਰ 'ਚ ਛੱਡ ਕੇ ਆਵਾਂ ਮੇਰੇ ਮੁੰਡੇ ਨੂੰ, ਵੱਡਾ ਬੋਧਾ ਕਰੇਗੀ ਸਾਡਾ, ਕੀ ਕਹਿਣਗੇ ਲੋਕ ਵੀ ਸਰਦਾਰਾਂ ਦਾ ਮੁੰਡਾ ਨਸ਼ੇ ਕਰਦਾ ਗਾ। ਉਹ ਤਾਂ ਵੈਸੇ ਵੀ ਲੋਕਾਂ ਨੂੰ ਪਤਾ ਹੀ ਹੋਊਗਾ। ਜੇ ਨਹੀਂ ਪਤਾ ਲੱਗਿਆ ਤੂੰ ਪਤਾ ਲਾ ਦੀ, ਇਹਦੇ 'ਚ ਕੋਈ ਮਾੜੀ ਗੱਲ ਤਾਂ ਹੈ ਨਹੀਂ ਮੰਮੀ ਜੀ। ਕੋਈ ਨਾ ਆਪੇ ਸੜ ਦੂਗਾ, ਤੂੰ ਵੱਡੀ ਬੇਬੇ ਨਹੀਂ ਆਈ ਹੈਗੀ ਨਸ਼ੇ ਛਡਾਉਣ ਵਾਲੀ, ਅਸੀਂ ਨਹੀਂ ਸੜਦੇ ਹੈਗੇ ਉੱਥੇ ਨਾਲੇ। ਕੀ ਰੌਲਾ ਪਾਇਆ ਮਾਤਾ, ਕੀ ਕਰਿਆ? ਮੈਂ ਬਹਿ ਜਾ ਪੁੱਤ, ਆ ਪਤਾ ਕੀ ਦੀਆਂ? ਇਹ ਤਾਂ ਮੇਰਾ, ਤੂੰ ਕਿੱਥੋਂ ਚੱਕਿਆ? ਜਿੱਥੇ ਰੱਖਿਆ ਸੀ ਉੱਥੋਂ ਹੀ ਚੱਕਿਆ। ਤੂੰ ਹੱਥ ਨਾ ਲਾਇਆ ਕਰ ਮੇਰੀਆਂ ਚੀਜ਼ਾਂ ਨੂੰ। ਸੁਣ ਲਓ। ਨਹੀਂ ਕੋਈ ਨਾ, ਫੇਰ ਕੀ ਹੋ ਗਿਆ, ਕੀ ਕਹਿਦਾ ਤੈਨੂੰ? ਕੋਈ ਨਾ ਪੁੱਤ ਬਹਿ ਜਾ, ਚੱਲ ਤੂੰ ਅੰਦਰ ਭੱਜ ਜਾ, ਕੰਮ ਕਰ ਲੈ ਕੋਈ। ਆਪਦਾ ਕੰਮ ਕਰਨਾ, ਉਈ ਸਿਰੇ ਸਿਰ ਚੜੀ ਜਾਂਦੀ ਆ ਕਾਦੀ ਦੀ। ਚੱਲ ਚੱਲ ਅੰਦਰ, ਨਹੀਂ ਆਈ ਇੱਥੇ, ਤੂੰ ਚੱਲ ਅੰਦਰ ਭਗ ਜਾ। ਕੀ ਭਗ ਜਾ ਅੰਦਰ, ਮੈਂ ਵਿਆਹ ਕੇ ਆਈ ਹੋਈ ਆ, ਇਸ ਘਰ ਦੀ ਨੂੰਹ ਆ ਤੇ ਤੇਰੀ ਘਰ ਵਾਲੀ। ਘਰ ਵਾਲੀ ਤਾਂ ਹੈਗੀ ਆ, ਘਰ ਵਾਲੀ ਬਣ ਕੇ ਰਹਿ, ਸਿਰ ਨਾ ਚੜਾ, ਚੱਲ ਅੰਦਰ ਮਾਂ ਨੂੰ ਭੇਜ। ਚਾਹ ਭਗ ਜਾ ਹੁਣ, ਕੀ ਬਕਸਾਵੇਂਗੀ, ਕਿਉਂ ਮੇਰੇ ਪੁੱਤ ਨੂੰ ਘਰੋਂ ਕੱਢੇਂਗੀ ਹੁਣ? ਚਾਹ ਭਗ ਜਾ, ਕੰਮ ਕਰ ਲੈ, ਚੜਾ ਲਓ ਇਹਨੂੰ ਸਿਰ ਤੇ। ਬੇ ਪੁੱਤ ਕਾਦੀ ਲੱਗ ਰਹੀ ਆ ਬੋਲਣ, ਤਾਂ ਕਿੱਥੇ ਧਰਿਆ ਦੀ ਫੂਕਿਆ ਸੀ ਇਹ। ਨਾਲੇ ਮਾਤਾ ਤੂੰ ਵੀ ਥੋੜ੍ਹੀ ਜਿਹੀ ਠੰਡੀ ਰਿਹਾ ਕਰ, ਅਜੇ 4 ਮਹੀਨੇ ਹੋਏ ਨੇ ਵਿਆਹ ਕੇ ਆਈ ਨੂੰ, ਨਾਲੇ ਇਹ ਤਾਂ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਹੈ, ਤੈਨੂੰ ਪਤਾ ਤਾਂ ਹੈਗਾ ਇਹਦੇ ਭਾਈ ਕੋਲ ਕਿੰਨੀ ਜਾਇਦਾਦ ਆ, ਹੌਲੀ ਹੌਲੀ ਸਾਰੀ ਕਢਾ ਲਾਂਗੇ। ਤੈਨੂੰ ਤਾਂ ਦੇਖਿਆ ਨਹੀਂ ਵਿਆਹ ਵੇਲੇ 10 ਲੱਖ ਪਹਿਲੇ ਬੋਲ ਦਿੱਤਾ, ਹੌਲੀ ਹੌਲੀ ਹੋਰ ਵੀ ਕੁਛ ਦੇਣਾ ਇਹਨੇ, ਬਹੁਤ ਕੁਛ ਲਵਾਂਗੇ ਇਹਨਾਂ ਤੋਂ। ਇਹ ਗੱਲ ਸੱਚੀ ਆ ਪੁੱਤ, ਤੇਰਾ ਤਾਂ ਦਿਮਾਗ ਕੰਮ ਕਰਦਾ, ਮੈਂ ਤਾਂ ਭੁੱਲੇ ਗਈ ਸੀਗੀ। ਚੱਲ ਕੋਈ ਨਾ, ਇਹ ਵੀ ਮਾੜੀ ਜੀ ਫੇਰ ਵੀ ਨੂੰ ਧੀ ਨੂੰ ਤਾਂ ਜੁੱਤੀ ਥੱਲੀ ਰੱਖੇ, ਚੰਗੀ ਰਹਿੰਦੀ ਆ। ਥੋੜ੍ਹੀ ਜਿਹੀ ਦਾਵ ਰੱਖ ਰਿਹਾ ਯਾਰ, ਬਾਲੀ ਨਾ ਕਰਿਆ ਕਰ। ਨਾ ਠੀਕ ਆ, ਇਹ ਤਾਂ ਤੇਰੀ ਗੱਲ ਜਮਾਂ ਠੀਕ ਆ। ਚੱਲ ਹੁਣ ਪੁੱਤ ਮੇਰੀ ਗੱਲ ਸੁਣ, ਤੂੰ ਵੀ ਨਸ਼ੇ ਪੱਤੇ ਜੇ ਘੱਟ ਕਰਦੇ ਹੁਣ। ਲੈ ਮਾਤਾ ਜਿਹਦੇ ਕੁੱਲੀ 'ਚ ਕੱਖ ਨਹੀਂ ਉਹ ਥੋੜ੍ਹੀ ਕਰੂ, ਨਾਲੇ ਆਪਣੇ ਨਾਲ ਤਾਂ ਸੁੱਖ ਬਹੁਤ ਕੁਛ ਆ। ਵੀ ਉਹ ਤਾਂ ਠੀਕ ਆ ਪੁੱਤ, ਇੰਨਾ ਸੋਹਣਾ ਸਰੀਰ ਆ, ਊਂ ਨਾ ਕਿਤੇ ਨਸ਼ਿਆਂ ਦੇ ਵਿੱਚ ਗਾਲ ਨਹੀਂ। ਪਰ ਨਹੀਂ ਗੱਲਦਾ ਮਾਤਾ, ਫੇਰ ਪੁੱਤਾ ਮੇਰਾ ਲੈ ਪੈ ਜਾ ਮੇਰੇ ਪੁੱਤ ਬਣ ਕੇ। ਵੀਰੇ ਨੇ ਮੈਨੂੰ ਪਤਾ ਨਹੀਂ ਕਿੱਥੇ ਵਸਾਤਾ, ਅੱਜ ਗੋਲੀਆਂ ਦਾ ਪਤਾ ਲੱਗਿਆ, ਅੱਗੇ ਅੱਗੇ ਪਤਾ ਨਹੀਂ ਕੀ ਹੋਣਾ। ਉੱਤੋਂ ਬੋਲਦਾ ਤਾਂ ਦੇਖ, ਗਲਤੀ ਵੀ ਨਹੀਂ ਮੰਨਦਾ।
काली बिल्ली मगर रस्ता कटदी रहा कर दस हूं तू बोल छेती मम्मी जी मैं एवं कहती सी जे मैं ते हरी शाम नू अबीरे कोल जाएगी कोई ना सानू जाया हुंदे फिर जाया ही मैं मुनि जांदा नाले तू जे मेरे नाल जाना है ना कह दे अपने भाई नू गड्डी जोगे पैसे इकट्ठे कर ले मेथों नी मोटरसाइकिल ते ले जाया जांदा सारे यार दोस्त ताना मारदे ने भी किथे जाके ब्याह करा लिया गड्डी भी नहीं दित्ती मैं तां ही कहना तू ला अपने भाई नू फोन उहनू कह गड्डी जोगे पैसे अरेंज करे हां ठीक है भाई ठीक कहना मेरा मुंडा नाले नू ऐ कह दी पैसे ही दवे इत्थे कोई मरुती मराती ना लिया के खड़ा दे ਵਿਆਹ ਹੋ ਵੱਡੀ ਗੱਡੀ ਲਿਆਵਾਂਗੇ ਨਾਲੇ ਮੈਂ ਵੀ ਬੈਠ ਕੇ ਜਾਇਆ ਕਰੂੰਗੀ ਨਾਲ ਹਾਂ ਤੁਹਾਨੂੰ ਤਾਂ ਠੀਕ ਲੱਗਣਾ ਹੀ ਆ ਨਾਲੇ ਜੇ ਗੱਡੀ ਵੀ ਚਾਹੀਦੀ ਸੀ ਆ ਵਿਆਹ ਵੇਲੇ ਦੱਸ ਦਿੰਦੇ ਨਾਲੇ ਤੁਹਾਨੂੰ ਕੀ ਪਤਾ ਕਿਵੇਂ ਕੁੜੀਆਂ ਲਈ ਪੈਸੇ ਇਕੱਠੇ ਕਰਦੇ ਆ ਅੱਛਾ ਇਹਦਾ ਮਤਲਬ ਫਿਰ ਤੂੰ ਕਹਿੰਦੀ ਨਹੀਂ ਦਰਪਾਈ ਨੂੰ ਨਾ ਮੰਮੀ ਜੀ ਮੈਂ ਨਹੀਂ ਕਹਿੰਦੀ ਆਪਦੇ ਭਰਾ ਨੂੰ ਚੱਲ ਐਂ ਕਰ ਫਿਰ ਆਪਦੇ ਬੈਗ 'ਚ ਪਾ ਕੱਪੜੇ ਚੱਲ ਤੁਰਦੀ ਲੱਗ ਇੱਥੋਂ ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲੈ ਇਸ ਘਰ 'ਚ ਮੇਰੀ ਜਾਂ ਮੇਰੀ ਮਾਂ ਦੀ ਚੱਲੂ ਤੇਰੀ ਜਵਾਨ ਦੰਦਾਂ ਤੋਂ ਬਾਹਰ ਨਾ ਆਵੇ ਆਹੋ ਠੀਕ ਤਾਂ ਕਹਿੰਦਾ ਮੇਰਾ ਮੁੰਡਾ ਧਿਆਨ ਰੱਖੀ ਨਾਲੇ ਫੋਨ ਕਰਦੇ ਹੁਣ ਯਾਦ ਕਰਕੇ ਚੱਲ ਮੁੰਡਿਆ ਉਹੀ ਲੇਟ ਕਰਾਤੇ ਨੇ ਤਾਂ ਉਰੀ ਨਾਲੇ ਧਿਆਨ ਰੱਖੀ ਫੋਨ ਕਰ ਲਈ ਹੁਣ ਆਉਂਦੇ ਨੂੰ ਖੁਸ਼ਖਬਰੀ ਦੇ ਦੇਈ ਬੇਚਾਰਾ ਇਹੋ ਜਿਹਾ ਟੋਕੇ ਦੀ ਇਹਨੇ ਹੱਦ ਹੋਈ ਪਈ ਆ ਅਦਾਸ ਦੇ ਲਾਲਚੀਆਂ ਦੀ ਇਹਨਾਂ ਦਾ ਕੁਛ ਨਹੀਂ ਹੋ ਸਕਦਾ ਕੋਈ ਨਾ ਜੀ ਕਰਦਾ ਹੱਲ ਮੈਂ ਪੈਸਿਆਂ ਦਾ ਨਾਲੇ ਖਰਚਿਆਂ ਦਾ ਕੀ ਹੈ ਖਰਚੇ ਤਾਂ ਚੱਲਦੇ ਰਹਿੰਦੇ ਨੇ ਅਤੇ ਮੇਰੀ ਭੈਣ 'ਤੇ ਨਹੀਂ ਖਰਚੂੰਗਾ ਤਾਂ ਹੋਰ ਕਿਤੇ ਖਰਚੂੰਗਾ ਇਹ ਤੋਂ ਵੱਧ ਕੀਮਤੀ ਕੁਛ ਨਹੀਂ ਹੈਗਾ ਮੇਰੀ ਲਾਈਫ 'ਚ ਪਰ ਇੱਕ ਦੋ ਦਿਨ ਲੱਗ ਸਕਦੇ ਨੇ ਜੀ ਪੈਸਿਆਂ ਨੂੰ ਇੱਕ ਦੋ ਦਿਨ ਤਾਂ ਕੋਈ ਗੱਲ ਨਹੀਂ ਫਤਿਹ ਇਦੋਂ ਵੱਧ ਨਾ ਲੱਗਣ ਪਤਾ ਗੱਲ ਕੀ ਹੈ ਮੇਰੇ ਯਾਰ ਦੋਸਤ ਨੇ ਵੀ ਗੱਡੀ ਕਢਾਉਣੀ ਹੈ ਹੋ ਸਕਦਾ ਫਿਰ ਅਸੀਂ ਇਕੱਠੀ ਲੈ ਆਈਏ ਨਾਲੇ ਭਾਈ ਕਿਹੜਾ ਕਿਸੇ ਦਾ ਗਾ ਰਾਮਨ ਦੀ ਆ ਸਾਰਾ ਕੁਛ ਜਦ ਮੋਟਰਸਾਈਕਲ 'ਤੇ ਜਾਂਦੇ ਨੇ ਸੋਹਣੇ ਨਹੀਂ ਲੱਗਦੇ ਹੈਗੇ ਜਾਂਦੇ ਹੋਰ ਐਂ ਵੀ ਗੱਡੀ 'ਚ ਬੈਠ ਕੇ ਵਾਜਾ ਕਰਨਗੇ ਆਪਦਾ ਸੰਦ ਬਣੂਗਾ ਘਰ ਦਾ ਚਲੋ ਠੀਕ ਹੈ ਜੀ ਮੈਂ ਚੱਲਦਾ ਮੈਨੂੰ ਥੋੜ੍ਹਾ ਜਿਹਾ ਬਾਜ਼ਾਰ ਕੰਮ ਹੈਗਾ ਠੀਕ ਆ ਚੰਗਾ ਜੀ ਚੰਗਾ ਮੇਰੀ ਭੈਣ ਚੱਲ ਕੋਈ ਨਾ ਭੈਣੇ ਤੂੰ ਫਿਕਰ ਨਾ ਕਰੀ ਮੈਂ ਆਪ ਹੀ ਕਰ ਲੂੰਗਾ ਫਿਕਰ ਦੀ ਤਾਂ ਗੱਲ ਹੈ ਵੀਰੇ ਤੂੰ ਕਿਵੇਂ ਇੰਤਜ਼ਾਮ ਕਰੇਂਗਾ ਇੰਨੀ ਜਲਦੀ ਇੰਨੇ ਪੈਸਿਆਂ ਦਾ ਉਹ ਸਭ ਹੋ ਜੂਗਾ ਇਹਨਾਂ ਨੇ ਤਾਂ ਮੂੰਹ ਅੱਡਣਾ ਤੀ ਅੱਡ ਲਿਆ ਹੁਣ ਮੈਨੂੰ ਤਾਂ ਇਹਨਾਂ ਦਾ ਮੱਥਾ ਡੰਮਣੀ ਪਊਗਾ ਕੋਈ ਨਾ ਮੈਂ ਕਰਦਾ ਕੋਈ ਗੱਲ ਤੂੰ ਟੈਨਸ਼ਨ ਨਾ ਲੈ ਚੱਲ ਵੀਰੇ ਧਿਆਨ ਰੱਖੀ ਕੋਈ ਨਾ ਕੋਈ ਨਾ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਤੇਰੇ ਆਹ ਹਾਲਾਤ ਹੋ ਰਹੇ ਨੇ ਮੈਂ ਤੈਨੂੰ ਇਹਨਾਂ ਚੋਂ ਕੱਢਣ ਆਇਆ ਗਾ ਤੂੰ ਚੱਲ ਮੇਰੇ ਨਾਲ ਆ ਵਿਆਹ ਤੋਂ ਬਾਅਦ ਮੈਂ ਇੱਕ ਇੱਕ ਦਿਨ ਐਨ ਕੱਟਿਆ ਜਿਵੇਂ ਕੋਈ ਜੇਲ੍ਹ 'ਚ ਕੱਟਦਾ ਹੁੰਦਾ ਨਾਲੇ ਵੀਰੇ ਰੱਬ ਨੇ ਤਾਂ ਮੇਰੇ ਨਾਲ ਪਹਿਲੇ ਦਿਨੋਂ ਹੀ ਧੱਕਾ ਕੀਤਾ ਜਿਹੜੀ ਮੇਰੀ ਜੰਮਦੀ ਦੀ ਮਾਂ ਖੋਲੀ ਅਤੇ ਵਿਆਹ ਤੋਂ ਬਾਅਦ ਸੋਚਿਆ ਸੀ ਇੱਕ ਮਾਂ ਦੇ ਰੂਪ 'ਚ ਸੱਸ ਮਿਲੂਗੀ ਅਤੇ ਮਿਲੀ
चल छड़ वीरे तू आ गल्लां तो की लैना तेरे अगे तो बस हथ जुड़ के मैं एक बेनती कर सकती हूँ तू इतों चला जा ते मैनू मेरे हाल ते छड़ दे पर अमन बस वीरे कुछ नहीं मैं कट लूँगी आपकी जिंदगी नाले जिंदगी भी की पता कदों खत्म हो जाए नाले वीरे जे कदे तेनू मेरी रखड़ी तो याद आई ना तो ये कह के मन में चुप करा ली कि मैं आपकी भैन का गला आपके हथी घोटता Oh